ਕਿਉਂਕਿ ਸੁਰੀਲੇ ਲੋਕ ਬੈਠੇ ਨੇ ਪਹਿਲਾਂ ਇੱਕ ਦੋ ਗਾਣੇ ਸੁਣਨ ਦੇ ਵਾਲੇ ਆਪਾਂ ਗਾ ਲਈਏ, ਉਸ ਤੋਂ ਬਾਅਦ ਫਿਰ ਰੌਲਾ ਰੱਪਾ ਪੈਣਾ, ਨੱਚਣ ਟੱਪਣ ਵਾਲੀਆਂ ਮਹਿਫਲਾਂ ਲੱਗੀਆਂ ਨੇ। ਕਾਹਦਾ ਮੈਨੂੰ ਇਸ਼ਕ ਤੇਰੇ ਨਾਲ ਹੋਇਆ ਸੁਧ ਬੁਧ ਭੁੱਲ ਗਿਆ ਇਸ ਹੱਦ ਤੱਕ ਮੈਂ ਪਤਾ ਵੀ ਨਾ ਲੱਗਦਾ ਧੁੱਪ ਹੈ ਕਿ ਛਾਂ ਰਾਤੀ ਅਸਮਾਨ ਲਿਖਦਾ ਰਹਾਂ ਮੈਂ ਬਸ ਤੇਰਾ ਮੇਰਾ ਨਾਂ ਰਾਤੀ ਅਸਮਾਨ ਵਿੱਚ ਤਾਰਿਆਂ ਨੂੰ ਜੋੜ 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 ਹੈ ਲਿਖਦਾ ਰਹਾਂ ਮੈਂ ਬਸ ਤੇਰਾ ਮੇਰਾ ਨਾਂ ਹੈ ਲਿਖਦਾ ਰਹਾਂ ਮੈਂ ਬਸ ਤੇਰਾ ਕਿਉਂਕਿ ਅੱਜ ਜਿਹੜਾ ਦਿਨ ਹੈ ਨਾ ਉਹ ਬੜਾ ਭਾਗਾਂ ਵਾਲਾ ਦਿਨ ਹੈ, ਭਾਗਾਂ ਵਾਲੀ ਘੜੀ ਆ। ਉਹ ਕਿਸੇ ਕਿਸਮਤ ਵਾਲਿਆਂ ਦੀ ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਆਉਂਦੀ ਹੈ। ਸੋ ਬੜਾ ਮੁਬਾਰਕ ਵਾਲਾ ਦਿਨ ਅੱਜ, ਮੈਂ ਨਵੀਂ ਜੋੜੀ ਨੂੰ ਵੀ ਵਧਾਈਆਂ ਦੇਣਾ, ਸਾਰਿਆਂ ਨੂੰ ਇੱਕ ਵਾਰ ਫਿਰ ਵਧਾਈਆਂ। ਉੱਥੇ ਸ਼ਾਇਦ ਦੀ ਸੋਚ ਕੀ ਕਹਿੰਦੀ, ਇੱਕ ਪਿਆਰਾ ਜਿਹਾ ਰਿਸ਼ਤਾ ਉਹਨੇ ਆਪਣੀ ਕਲਮ ਰਾਹੀਂ ਪਰੋਇਆ, ਉਹ ਗੱਲਾਂ ਤੁਹਾਡੇ ਰੂਬਰੂ ਕਰ ਰਿਹਾ। ਮੈਨੂੰ ਦੱਸ ਸਾਡਾ ਕਿਤੇ ਲੱਗਦਾ ਨਾ ਜੀ ਹਾਏ ਨਾ ਮੈਨੂੰ ਦੱਸ ਸਾਡਾ ਰਿਸ਼ਤਾ ਜਿਹੜਾ ਤੇਰੇ ਬਿਨਾ ਕਿਤੇ ਲੱਗਦਾ ਨਾ ਜੀ ਸ਼ਾਇਦ ਕੋਈ ਉਮਰਾਂ ਦੀ ਸ਼ਾਇਦ ਜੱਗੀ ਟੋੜਾ ਪਿੰਡ ਦੇ ਮੁੰਡਿਆਂ ਨੇ ਗੱਲ ਚੱਕ ਲਈ, ਮੁੰਡਾ ਚੰਡੀਗੜ੍ਹ ਜਾਵੇ, ਵੈਲਕਮ ਜੀ ਆਇਆਂ ਨੂੰ ਕਹਿੰਦਾ ਮੇਰਾ ਛੋਟਾ ਵੀਰ ਸਾਰਥੀ ਕੇ। ਸੋ ਬੜੇ ਅੱਛੇ ਫਨਕਾਰ ਇਸ ਸਟੇਜ ਤੋਂ ਤੁਹਾਡੀ ਸੇਵਾ ਕਰਨਗੇ।